ਦੀ ਸ਼ਾਨ ਤੇਰਾ ਪਾਉ ਤੇਰੇ ਤੇ ਕਾਠੀਆਂ ਤੇਰਾ ਕਰੂ ਤੇਰੇ ਤੇ ਮਾਨੀਆਂ ਗਾਣੇ ਲਿਖਣ ਦਾ ਵੀ ਸ਼ੌਕ ਹੈ, ਮੈਂ ਮਿਊਜ਼ਿਕ ਸਿੱਖਦਾ ਵੀ ਹਾਂ। ਹਾਂਜੀ, ਤੇ ਮੈਂ ਮੇਰੀ ਭਾਵੇਂ ਗੈਸਟ ਆਈਟਮ ਮੰਨ ਕੇ ਸੁਣ ਲਓ, ਪਰ ਮੈਂ ਦੋ ਅੰਤਰੇ ਜ਼ਰੂਰ ਸੁਣਾਉਣਾ ਚਾਹੁੰਦਾ, ਸਾਰੇ ਇੰਜੋਏ ਕਰਨਗੇ। ਭਾਜੀ ਦੋ ਅੰਤਰੇ ਨਹੀਂ, ਫਿਰ ਇੱਕਦਮ ਇੱਕ ਸਥਾਈ ਔਰ ਇੱਕ ਅੰਤਰਾ ਖਰਾਬ ਕਰ ਦਿੱਤੇ। ਔਰ ਵੀ ਕੰਟੈਸਟੈਂਟ ਹੈ, ਸਥਾਈ ਰਹਿਣ ਦੇਣਾ, ਮੈਂ ਸਿੱਧਾ ਦੋ ਅੰਤਰ ਹੀ ਸੁਣਾ ਦੇਣਾ ਸਰ। ਠੀਕ ਹੈ, ਇੱਕਦਮ ਆਪਕੋ। ਠੀਕ ਹੈ, ਓਕੇ, ਥੈਂਕ ਯੂ। ਬਾਈ ਚੰਡੀਗੜ੍ਹ ਦੀ ਗੱਲ ਆ, ਸਾਰੇ ਇੰਜੋਏ ਕਰੋ। ਅਸੀਂ ਟ੍ਰੇਨਿੰਗ ਲਵਾਉਣ ਗਏ, ਜੋ ਸਾਡੇ ਨਾਲ ਬੀਤੀ ਉਹ ਕਿਵੇਂ ਹੋ ਬਾਈ ਵੀ ਬਣ ਕੇ ਆਏ, ਕਰ ਦੂਜਾ ਬਣੀ ਨੀ ਹੁਣ ਤੱਕ ਕੋਈ ਪੂਜਾ, ਮੇਰੇ ਨਾਲ ਭਾਵੇਂ ਉਹ ਪੜਦੀ ਮਰ ਜਾਣੀ, ਮੋ ਜਮਾਨੇ ਕਰਦੀ ਮੋ ਸਾਡਾ ਨੀ ਕਰਦੀ, ਸੋਚਦੇ ਸਦਾ ਰਹਿ ਜਾਈਦਾ ਪਿਆ ਨੀ ਚੰਡੀਗੜ੍ਹ ਦਾ ਚਸਕਾ ਤੀਜੇ ਦਿਨ ਘਰ ਮੁੜ ਆਈ, ਪਿਆ ਨੀ ਚੰਡੀਗੜ੍ਹ ਦਾ ਚਸਕਾ ਤੀਜੇ ਦਿਨ ਘਰ ਮੁੜ ਆਈਦਾ
ਕਲਾਸ ਲਾ ਕੇ ਸੈਂਟਰ ਤੋਂ ਪੀਜੀ ਨੂੰ ਜਾਂਦੇ ਹੋ ਜੀ। ਇੱਕ ਦਿਨ ਕਲਾਸ ਲਾ ਕੇ ਸੈਂਟਰ ਤੋਂ ਪੀਜੀ ਨੂੰ ਜਾਂਦੇ ਹੋ ਜੀ। ਇੱਕ ਕੁੜੀ ਆ ਕੇ ਮੈਨੂੰ ਕਹਿੰਦੀ ਪਲੀਜ਼ ਉੱਥੇ ਤੱਕ ਲੈ ਜਿਓ ਜੀ। ਮੈਂ ਬਿਨਾਂ ਸੋਚਿਆ ਕਹਿਤਾ ਮੈਡਮ ਪਿੱਛੇ ਬਹਿ ਜਿਓ ਜੀ। ਬਠਾ ਬੁਲਟ ਤੇ ਚੰਡੀ ਗੜ ਦੇ ਗੇੜੇ ਲਾਈ ਗਿਆ। ਮੈਂ ਜੱਟ ਕਮਲਾ ਐਵੇਂ ਹੀ ਬਸ ਤੇਲ ਮਚਾਈ ਗਿਆ। ਉਹ ਆ ਗਿਆ 17 ਸੈਕਟਰ ਤੁਸੀਂ ਮੈਨੂੰ ਇੱਥੇ ਲਾਉਣਾ ਹੈ। ਮੈਂ ਕਿਹਾ ਮੈਡਮ ਤੁਸੀਂ ਤਾਂ ਬਿਲਕੁਲ ਨਹੀਂ ਘਬਰਾਉਣਾ ਹੈ। ਉੱਤਰ ਬੁਲਟ ਤੋਂ ਔਰਤਾਂ ਜਾ ਓੜੀ ਵਿੱਚ ਬਹਿ ਗਈ ਸੀ। ਜਾਂਦੀ ਜਾਂਦੀ ਥੈਂਕ ਯੂ ਭਈਆ ਜੀ ਮੈਨੂੰ ਕਹਿ ਗਈ ਸੀ। ਇਸੇ ਕਰਕੇ ਇਹਨਾਂ ਦਾ ਭਰੋਸਾ ਨੀ ਜਤਾਈ ਦਾ। ਪਿਆ ਨੀ ਚੰਡੀਗੜ੍ਹ ਦਾ ਕਸਤ ਵੀ ਜਦਨ ਘਰ ਮੁੜੇ ਆਈ ਆਪਣੇ ਸ਼ਹਿਰ ਲਈ ਇੱਕ ਜ਼ਰੂਰ ਪਹਿਰਾ ਗਿਆ ਪਟਿਆਲੇ ਦੀ ਸ਼ਾਹੀ ਸ਼ਹਿਰ ਪਟਿਆਲਾ ਸਾਡੇ ਮਨ ਨੂੰ ਪਾਉਂਦਾ ਏ। ਉਹ ਹਰਸ਼ਦੀਪ ਤਾਂ ਯਾਰੋ ਆਪੇ ਲਿਖਦਾ ਗਾਉਂਦਾ ਏ। ਉਹ ਕੀ ਦੱਸਾਂ ਤੁਹਾਨੂੰ ਕੁੜੀਆਂ ਇੱਥੋਂ ਦੀਆਂ ਨਖਰੇ ਪੱਟੀਆਂ ਨੇ। ਪੁੰਛਾਂ ਵਾਲਾ ਸੁਰਮਾ ਪਾ ਕੇ ਦਿਲਾਂ ਨੂੰ ਲੁੱਟਦੀਆਂ ਨੇ। ਆਈਓ ਤਾਂ ਖਵਾਉਂਦੀਆਂ ਏ ਪੰਜਾਬਣ ਜੱਟੀਆਂ ਨੇ। ਉਹ ਮੁੰਡੇ ਵੀ ਤਾਂ ਇੱਥੋਂ ਦੇ ਸ਼ਾਹੀ ਅਖਵਾਉਂਦੇ ਨੇ। ਬੰਨ ਟੇਡੀਆਂ ਪੱਗਾਂ ਥੋੜੀ ਜਿਹੀ ਮੁੱਛ ਕਮਾਉਂਦੇ ਨੇ। ਚੜ ਬੁਲਟ ਤੇ ਯੂਨੀਵਰਸਿਟੀ ਦੇ ਗੇੜੇ ਲਾਉਂਦੇ ਨੇ। ਇਸ ਸ਼ਹਿਰ ਦੀਆਂ ਗਲੀਆਂ ਨੂੰ ਯੂਨੀਵਰਸਿਟੀ ਦੀਆਂ ਗਲੀਆਂ ਨੂੰ ਸਦਾ ਸੀਸ ਨਵਾਈ ਦਾ। ਪਿਆ ਨੀ ਚੰਡੀਗੜ੍ਹ ਦਾ ਤੀਜੇ ਦਿਨ ਘਰ ਮੁੜ ਆਈ ਦਾ। ਪਿਆ ਨੀ ਚੰਡੀ ਹਰਸ਼ਦੀਪ ਜੀ ਆਪਣਾ ਨੰਬਰ ਮੁਝੇ ਦੇ ਕੇ ਜਾਈਏਗਾ ਯਾਰ ਕਮਾਲ ਕਾ ਲਿਖਤੇ ਹੋ ਆਪ ਸਰ। ਥੈਂਕ ਯੂ ਸਰ। ਥੈਂਕ ਯੂ ਸਰ।